ऐसे ना चलाने पे हम वैसे ही रिक्वायरमेंट खत्म होने में तो दिल करने हैं हर बंदे में ये क्या लोग है ना
ਹਾਂ ਇੱਕ ਦਿਨ ਇਸ ਪੂਰੇ ਏਰੀਏ ਨਾ ਦੁਬਾਰਾ ਫਿਰ ਬਾਜ਼ਾਰ ਕਰਕੇ ਨਾ ਇੱਕ ਬਿਲਡਿੰਗ ਨਹੀਂ ਜਾਨੀ ਸ਼ੋਲਡ ਬਿਲਡਿੰਗ ਸੀ ਉਹ ਫਿਰ ਮਾੜਾ ਕਰੀਆਂ ਉਹ ਪੁਰਾਣੀਆਂ ਬਿਲਡਿੰਗ ਜਾਂ ਬਹੁਤ ਸਾਰੀਆਂ ਮਾੜਾ ਕਰੀਆਂ ਇੱਕੋ ਜਗ੍ਹਾ ਤੇ ਮਜ਼ੇ ਨਹੀਂ ਕਰ ਰਹੇ ਸ਼ੂਟ ਕਰੋ ਹੂੰ